ਓਏ ਹਮ ਤੋ ਹੈ ਹੀ ਕੁਛ ਵੀ ਨਹੀਂ ਨਾ ਜੀ, ਪਤਾ ਨਹੀਂ ਸਾਨੂੰ ਕੀ ਹੋ ਗਿਆ, ਦਿਮਾਗ ਪਾ ਹੋ ਗਿਆ, ਐਵੇਂ ਦਸ ਦਸ ਤੇ ਵੀਹ ਵੀਹ ਮਰਲਿਆਂ ਦਾ ਮਕਾਨ ਬਣਾ ਕੇ ਪਾਗਲ ਹੋਏ ਆ ਜੀ, ਕੁਛ ਵੀ ਨਹੀਂ ਹੈ ਯਾਰ। ਹਾਰੂਨ ਰਸ਼ੀਦ ਅਬਾਸੀ ਖਲੀਫਾ ਦੇ, ਥੋੜ੍ਹੀ ਸਲਤਨਤ ਸੀ ਹਜ਼ਰਤ, ਦਿਨ ਚਾਹੀਏ ਦਿਨ ਮਹੀਨੇ ਉਸਕੀ ਸਲਤਨਤ ਘੁੰਮਣੇ ਕੇ ਲੀਏ ਵੀ ਹੈ। ਉਹ ਲਿਖਿਆ ਆਪਣੇ ਦਰਬਾਰ ਮੈਂ ਬੈਠਾ ਥਾ, ਉਸ ਵਕਤ ਇੱਕ ਅੱਲਾਹ ਕੇ ਵਲੀ ਹੋਏ ਇਬਨ ਸਮਾਕ ਰਹਿਮਤੁਲਾਹ ਤਾਲਾ ਨੇ, ਆਪ ਵੀ ਬੈਠੇ ਥੇ, ਉਹ ਹਾਰੂਨ ਕੋ ਨਾ ਪਿਆਸ ਲੱਗੇ, ਉਸਨੇ ਪਾਣੀ ਮੰਗਾ, ਉਹ ਉਸਕੋ ਪਾਣੀ ਕਾ ਪਿਆਲਾ ਪੇਸ਼ ਕੀਆ ਗਿਆ, ਗਲਾਸ ਪੇਸ਼ ਕੀਆ ਗਿਆ, ਤੋ ਜੋ ਉਹ ਪੀਣੇ ਲਗਾ ਨਾ ਤਾਂ ਹਜ਼ਰਤ ਇਬਨ ਸਮਾਕ ਬੋਲ ਉੱਠੇ, ਆਪਨੇ ਫਰਮਾਇਆ ਹਾਰੂਨ ਇਸ ਵਕਤ ਤੋਂ ਤੂੰ ਆਪਣੇ ਦਰਬਾਰ ਮੈਂ ਬੈਠਾ ਹੈ, ਤੂੰਨੇ ਪਾਣੀ ਮੰਗਾ, ਤੁਝੇ ਬਆਸਾਨੀ ਪਾਣੀ ਮਿਲ ਗਿਆ, ਜ਼ਰਾ ਤਸੱਵੁਰ ਕਰ, ਤੂੰ ਕਿਸੀ ਜੰਗਲ ਮੇ ਹੈ, ਪਾਣੀ ਨਹੀਂ ਮਿਲ ਰਿਹਾ ਔਰ ਪਿਆਸ ਕੀ ਵਜ੍ਹਾ ਸੇ ਤੂੰ ਮਰਨੇ ਕੇ ਕਰੀਬ ਹੈ, ਇੱਕ ਸ਼ਖਸ ਏਕ ਪਾਣੀ ਕਾ ਗਲਾਸ ਲੇ ਆਏ, ਤੂੰ ਇਹ ਬਤਾ ਉਹ ਪਾਣੀ ਕਾ ਗਲਾਸ ਕਿਤਨੇ ਮੈਂ ਖਰੀਦੇਗਾ। ਹਾਰੂਨ ਰਸ਼ੀਦ ਆਗੇ ਸੇ ਕਹਿਤਾ, ਆਪਣੀ ਆਧੀ ਸਲਤਨਤ ਦੇ ਕੇ ਨਾ ਮੈਂ ਪਾਣੀ ਕਾ ਗਲਾਸ ਖਰੀਦ ਲੂੰਗਾ। ਉਹ ਦੇ ਕੇ ਨਾ ਮੈਂ ਆਪਣੀ ਆਧੀ ਸਲਤਨਤ ਪਾਣੀ ਕਾ ਗਲਾਸ ਖਰੀਦ ਲੂੰਗਾ। ਇਬਨ ਸਮਾਕ ਨੇ ਕਹਾ, ਹਾਰੂਨ ਅਬ ਤੂੰ ਪਾਣੀ ਪੀ ਲਿਆ, ਤੇਰੇ ਅੰਦਰ ਚਲਾ ਗਿਆ, ਅਬ ਫਰਜ਼ ਕਰ ਇਹ ਪਾਣੀ ਤੇਰੇ ਅੰਦਰ ਜਾ ਕੇ ਰੁਕ ਜਾਏ, ਤੇਰਾ ਪਿਸ਼ਾਬ ਬੰਦ ਹੋ ਜਾਏ, ਤੂੰ ਮਰਨੇ ਕੇ ਕਰੀਬ ਹੋ, ਔਰ ਕੋਈ ਸ਼ਖਸ ਆਏ ਔਰ ਆ ਕਰਕੇ ਕਿ ਹਾਰੂਨ ਮੈਂ ਤੇਰਾ ਇਹ ਪਿਸ਼ਾਬ ਜੋ ਹੈ ਨਾ ਇਹ ਚਲਾ ਦਿੱਤਾ ਹੂੰ, ਤੂੰ ਬਤਾ ਕਿਤਨੇ ਮੈਂ ਫਿਰ ਸੌਦਾ ਕਰੇਗਾ। ਉਸਨੇ ਕਿਹਾ, ਆਪਣੀ ਸਾਰੀ ਸਲਤਨਤ ਦੇ ਕੇ। ਇਬਨ ਸਮਾਕ ਨੇ ਕਹਾ, ਹਾਰੂਨ ਫਿਰ ਉਸ ਸਲਤਨਤ ਪੇ ਕਾਹੇ ਕਾ ਗਰੂਰ ਕਰਨਾ ਜਿਸਕੀ ਕੀਮਤ ਏਕ ਗਲਾਸ ਪਾਣੀ ਔਰ ਉਸਕਾ ਪਿਸ਼ਾਬ ਹੋ, ਉਸ ਪੇ ਕਾਹੇ ਕਾ ਗਰੂਰ ਕਰਨਾ, ਉਸ ਪੇ ਕਾਹੇ ਕਾ ਘਮੰਡ ਕਰਨਾ, ਉਸ ਪੇ ਕਾਹੇ ਕੋ ਅਕੜਨਾ ਕਿ ਜਿਸਕੀ ਕੀਮਤ ਏਕ ਪਾਣੀ ਕਾ ਗਲਾਸ ਔਰ ਉਸਕਾ ਪਿਸ਼ਾਬ ਹੋ। ਔਰ ਮੈਨੂੰ ਸਮਝ ਨਹੀਂ ਆਉਣ ਡੀ ਸਾਨੂੰ ਕਾਹਦੀ ਆਕੜੇ, ਸਾਡੇ ਕੋਲ ਤੇ ਹੈ ਵੀ ਕੱਖ ਨਹੀਂ, ਨਾ ਹਮ ਕਿਸੀ ਸਲਤਨਤ ਕੇ ਬਾਦਸ਼ਾਹ ਹੈ, ਨਾ ਹਮ ਕਿਸੀ ਸਲਤਨਤ ਕੇ ਹੁਕਮਰਾਨ ਹੈ, ਨਾ ਹਮ ਕਈ ਵਜ਼ੀਰ ਹੈ, ਨਾ ਹਮ ਕਈ ਜਰਨੈਲ ਲੱਗਣ, ਪਤਾ ਨਹੀਂ ਹਮੇ ਕਿਸ ਚੀਜ਼ ਕੀ ਅਕੜ ਹੈ, ਹਮਾਰੇ ਪਾਸ ਤੋ ਹੈ ਕੁਛ, ਹੋ ਤੋ ਚਲੋ ਬੰਦਾ ਕੁਛ ਹੋ ਤੋ ਫਿਰ ਵੀ ਅਕੜਨੇ ਕੀ ਇਜਾਜ਼ਤ ਨਹੀਂ, ਹਮਾਰੇ ਪਾਸ ਤੋ ਹੈ ਕੁਛ ਨਹੀਂ ਅਦਰ, ਪਤਾ ਨਹੀਂ ਹਮੇ ਕਈ ਕਿਸ ਚੀਜ਼ ਕਾ ਗਮਨ, ਨਾ ਮੀਆਂ ਇਸ ਪੇ ਨਾ ਕਭੀ ਗਮਨ ਕਰਨਾ, ਇਸ ਪੇ ਨਾ ਕਭੀ ਅਕੜਨਾ। ਇਸੀ ਲਈ ਤੋ ਅਦਰ ਜੀ ਜੋ ਪਾਕ ਲੋਕ ਸੀ ਉਹਨਾਂ ਨੇ ਹੱਥ ਵੀ ਨਹੀਂ ਲਗਾਇਆ ਇਸ ਨੂੰ,